ਰਸ਼ ਜਿਹੜਾ ਹੈ ਜੀ ਉਹ ਡਡਿਆਲ ਜੀ ਉਹ ਕਾਫੀ ਜ਼ਿਆਦਾ ਭਾਵ ਜਿਹੜਾ ਹੈ ਜੀ ਉਹ ਟ੍ਰੈਫਿਕ ਕੰਟਰੋਲ ਕਰੀ ਰਿਹਾ। ਡਡਿਆਲ ਨੇ ਸਭ ਤੋਂ ਪੁਰਾਣੀ ਕਦੀਮ ਬੱਸ ਅੱਜ ਸੀ ਵੀ ਮੌਕਾ ਲਗਾ ਕੇ ਬਾਹਰ ਨਿਕਲਤੀ ਆ, ਡਡਿਆਲ ਸ਼ਹਿਰ 'ਚ ਆਏ ਆ, ਆਪਣਾ ਜਲਵਾ ਦਿਖਾਈ ਰਹੀ ਆ। ਸਰ ਗੱਡੀ ਕੀ ਜਲਿਆ ਜੀ ਤਿਆਰ ਕਰਾਉਣਾ ਸਰ ਸਪੈਸ਼ਲ ਪਿੰਡੀ ਢਾਈ ਸਰ ਅਸਾਂ ਮੌਜੂਦ ਆ ਜੀ ਬਰਾਦਰ ਕਲੈਕਸ਼ਨ ਬਿਲਕੁਲ ਸਾਹਮਣੇ। ਕਿਤਨਾ? 70,000 ਇੱਕ ਕਿਸ ਤਰ੍ਹਾਂ ਰੇਟ ਹੈ? ਹੱਥਾਂ ਦਾ ਕੰਮ ਹੋਇਆ ਵਾ, ਫਿਰ ਤਾਂ ਮੈਂ 2 ਸਾਲ ਲੱਗ ਗਏ ਸੁਣੀ ਸੀ ਮਨਾਉਣੇ ਕਿ ਜੀ ਮਾੜੇ ਦੋਸਤੋ ਅਸਲਾਮ ਵਾਲੇਕੁਮ, ਉਮੀਦ ਕਰਨਾ ਸਾਰੀ ਠੀਕ ਠਾਕ ਸੋ, ਖੁਸ਼ ਬਾਸ਼ ਸੋ, ਔਰ ਅੱਲਾਹ ਤਾਲਾ ਨੇ ਹਿਫਜ਼ ਸੋ ਅਮਾਨ ਚ ਸੋ। ਮੈਂ ਰਾਸ਼ਦ ਸ਼ਬੀਰ, ਸੋ ਤੇ ਕਿਹੜੇ ਯੂਟਿਊਬ ਚੈਨਲ ਔਰ ਫੇਸਬੁੱਕ ਪੇਜ ਰਾਸ਼ਦ ਸ਼ਬੀਰ ਅੱਜ ਸੋਣੀ ਖਿਦਮਤ ਫਿਰ ਆਜ਼ਰਾਂ ਜੀ ਇੱਕ ਨਵੀਂ ਵੀਡੀਓ ਕੀ ਨੀਤ ਹੈ। ਅੱਜ ਅਸਾਂ ਮੌਸਮ ਚੈੱਕ ਕਰੋ ਜੀ, ਮੌਸਮ ਜਿਹੜਾ ਹੈ ਜੀ ਅੱਜ ਇੰਤਹਾਈ ਖੂਬਸੂਰਤ ਹੈ ਔਰ ਪਿਆਰਾ ਆ। ਚਾਰ ਚਿਹਰੇ ਬਾਦਸ਼ਾਹ ਵਾਲਾ ਮੌਸਮ ਬਣਤਾ ਹੋਇਆ, ਮੀਨ ਕਿ ਇੰਨੇ ਰਾਹੀ ਪਿਆ ਹੋਇਆ, ਕੁਝ ਤਾਂ ਦਿਸਣਾ ਹੋਇਆ ਕੋਈ ਹੈ, ਕਿਉਂਕਿ ਝਾੜ ਪੈ ਜਾਣਾ ਤਾਂ ਫਿਰ ਦਿਸਣਾ ਜਿਹੜਾ ਹੋਣਾ ਉਹ ਘੱਟ ਹੀ ਹੋਣਾ। ਤਾਂ ਇਸ ਵੇਲੇ ਮੈਂ ਮੌਜੂਦ ਹਾਂ ਜੀ ਸਿਆਹ ਰੋਡਾ ਪਰ, ਸਫ਼ਰ ਜਿਹੜਾ ਨਾ ਇਸ ਵੇਲੇ ਉਹ ਬਹੁਤ ਹੀ ਦੂਰ ਵਾਲਾ ਹੈ, ਪਾਸ ਵਾਲਾ ਨਹੀਂ ਹੈ। ਪਾਸ ਵਾਲਾ ਹੋਣਾ ਸੀ ਨਾ ਮੌਜ ਜਿਹੜਾ ਹੋਇਆ ਨਾ ਉਹ ਥੋੜ੍ਹਾ ਹੋਰ ਜਿਹਾ ਹੋਇਆ। ਤਾਂ ਬਾਕੀ ਸਾ ਗਲੀ ਪੈਸਾ ਘਰ ਜੁੱਸਾਂ ਮੋਟਰਸਾਈਕਲ ਕਰਸਾਂ, ਤਾਂ ਫਿਰ ਦੱਸਾਂ ਕਿ ਮਿਲਸਾਂ ਕੁੱਥੇ ਜਿੱਤੇ ਡਡਿਆਲ। ਸੋ ਫਾਈਨਲ ਇਸ ਵੇਲੇ ਮੈਂ ਪੁੱਛੀ ਹਾਂ ਜੀ ਡਡਿਆਲ ਸਿਟੀ, ਐਂ ਮਾਸ਼ਾਅੱਲਾ ਸਾ ਚੱਕ ਕਰੋ ਜੀ ਡਡਿਆਲ ਸਿਟੀ ਨਾ ਵਿਊ, ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਔਰ ਪਿਆਰਾ ਵਿਊ ਹੈ। ਇਸ ਵੇਲੇ ਰਸ਼ ਜਿਹੜਾ ਹੈ ਜੀ ਉਹ ਡਡਿਆਲ ਜੀ ਕਾਫੀ ਜ਼ਿਆਦਾ ਆਵਾਮ ਮਸਰੂਫ ਹੈ ਸ਼ਾਪਿੰਗ ਕਰਨ ਵਿੱਚ, ਤਾਂ ਕੁਝ ਆਵਾਮ ਸ਼ਾਪਿੰਗ ਕਰੀਦਾ ਜਿਹੜੀ ਆ ਜੀ ਘਰਾਂ ਨਹੀਂ ਤਰਫ ਅਸਾਂ ਤੱਕ ਕਰਨੇ ਉਸ ਜੀ ਆਵਾਮ ਜਿਹੜੀ ਆ ਮੋਟਰਸਾਈਕਲਾਂ ਗੱਡੀਆਂ ਘਰਾਂ ਨਹੀਂ ਤਰਫ। ਅੱਜ ਮੌਸਮ ਜਿਹੜਾ ਜੀ ਉਹ ਬਾਦਸ਼ਾਹ ਤਾਂ ਕਾਫੀ ਜ਼ਿਆਦਾ ਇੱਥੇ ਬਾਰਿਸ਼ ਹੋਈ ਹੈ, ਤਾਂ ਇਸ ਵਜ੍ਹਾ ਤੋਂ ਅੱਜ ਕਾਫੀ ਆਵਾਮ ਇੱਥੇ ਆਈ ਵੀ ਕੋਈ ਆ, ਪਰ ਫਿਰ ਵੀ ਇੱਥੇ ਰਸ਼ ਜਿਹੜਾ ਜੀ ਉਹ ਕਾਫੀ ਜ਼ਿਆਦਾ ਆ। ਇਹ ਹੈ ਕਿ ਬਾਰਿਸ਼ ਹੋਈ ਹੈ ਤਾਂ ਆਵਾਮ ਇੱਥੇ ਕਾਫੀ ਆਈ ਰਹੀ ਹੈ ਸ਼ਾਪਿੰਗ ਕਰਨੇ, ਉੱਥੇ ਵੈਸੇ ਗਰਮੀ ਹੋਈ ਹੈ ਤਾਂ ਆਵਾਮ ਬਾਹਰ ਕੋਲ ਨਿਕਲਣੀ ਹੈ। ਇਹ ਮਾਸ਼ਾਅੱਲਾ ਸਾਨੂੰ ਚੱਕ ਰਹੇ ਜੀ ਸਾਰੇ ਭਾਪੇ ਰੋ ਇੱਥੇ ਅੰਬ ਕੇਲੇ ਫਰੂਟ ਆਰੂ ਸੇਬ ਇੱਥੇ ਲਾਇਆ ਮਾਸ਼ਾਅੱਲਾ ਭਾਪਾ ਅੱਜ ਕੱਲ੍ਹ ਨਜ਼ਰ ਹੀ ਕੋਈ ਨਹੀਂ ਛੇੜਦਾ। ਕੀ ਹਾਲ ਜੀ? ਠੀਕ ਹੋ ਸਰ? ਠੀਕ ਹੈ, ਆਪਣਾ ਸਭ ਪੁਰਾਣਾ ਠੀਕ ਆ ਜਿਹੜਾ ਉਹ ਛੱਡ ਦਿੱਤਾ ਆ, ਉਹ ਨਹੀਂ ਦੇਖ ਜਾਣੇ ਆਪ ਹੁਣ ਟੁੱਟੀ ਫਿਰੀਦਾ ਇਸ ਜਗ੍ਹਾ ਹੋਣੇ ਹੁਣ ਅੱਗੇ ਹੋਰ ਸਾ ਜ਼ਿਆਦਾ ਕਿਆ ਸੀ ਮਾਰ ਲਿਆ ਜੀ ਨਿਜ਼ਾਮ ਹੋਈ ਜਾਣਾ ਚੰਗਾ। ਇਸ ਏਰੀਆ ਜਿਹੜਾ ਹੈ ਨਾ ਸਬਜ਼ੀ ਨਹੀਂ ਕੋਈ ਦੁਕਾਨ ਕੋ ਨਹੀਂ ਆ, ਫਰੂਟ ਨਹੀਂ ਨੀਚਾ ਹੀ ਆ ਨਾ, ਪਰ ਇਸ ਜਗ੍ਹਾ ਜਿੱਥੇ ਸਾਨੂੰ ਲਾਈਵ ਜਾ ਕੋ ਨਹੀਂ ਆ। ਬਾਕੀ ਮਾਸ਼ਾਅੱਲਾ ਕੰਮ ਠੀਕ ਹੈ ਪਾਪਾ ਹੋਣਾ ਜੀ ਕੰਮ ਜਿਹੜਾ ਜੀ ਉਹ ਮਾਸ਼ਾਅੱਲਾ ਠੀਕ ਹੈ। ਬਾਕੀ ਅਸਾਂ ਚੱਕ ਲਓ ਜੀ ਮਾਸ਼ਾਅੱਲਾ ਆਵਾਮ, ਮੈਂ ਇੱਥੇ ਸਹੀ ਸ਼ਾਪਿੰਗ ਕਰਨੇ ਸਾ ਆਈ ਰਹੀ ਹੈ, ਕਿਉਂਕਿ ਅੱਜ ਕੱਲ੍ਹ ਸ਼ਾਦੀਆਂ ਦਾ ਸੀਜ਼ਨ ਹੈ ਨਾ, ਤਾਂ ਸ਼ਾਦੀਆਂ ਦੇ ਸੀਜ਼ਨ 'ਚ ਆਵਾਮ ਜਿਹੜੀ ਆਈ ਨੇ ਜੋ ਯੂਕੇ ਸੀ ਆਈ ਰਹੀ ਆ, ਤਾਂ ਯੂਕੇ ਦੀ ਆਵਾਮ ਆਈ ਹੋਇਆ ਤਾਂ ਸ਼ਾਪਿੰਗ ਬਾਜ਼ਾਰ ਜਿਹੜਾ ਹੈ ਜੀ ਉਹ ਤਾਂ ਮਸਰੂਫ ਹੋ ਹੀ ਜਾਣਾ। ਇਹ ਪਾਪਾ ਜਿਹੜਾ ਹੈ ਜੀ ਉਹ ਟ੍ਰੈਫਿਕ ਕੰਟਰੋਲ ਕਰੀ ਰਹੇ, ਪਰ ਫਿਰ ਵੀ ਟ੍ਰੈਫਿਕ ਜਿਹੜੀ ਆ ਜੀ ਉਹ ਤਾਂ ਮੁਸ਼ਕਲਾਂ ਵਿੱਚ ਕੰਟਰੋਲ ਸੀ, ਗੱਡੀਆਂ ਕਿੱਥੋਂ ਕੰਟਰੋਲ ਹੋ ਸਕਦੇ, ਗੱਡੀਆਂ ਆਊਟ ਆਫ ਕੰਟਰੋਲ ਹੀ ਹੋ ਸਕਦੇ। ਤਾਂ ਇਸ ਵੇਲੇ ਅਸਾਂ ਮੌਜੂਦ ਆ ਜੀ ਬਰਾਦਰ ਕਲੈਕਸ਼ਨ ਬਿਲਕੁਲ ਸਾਹਮਣੇ, ਇਹ ਮਾਸ਼ਾਅੱਲਾ ਸਾਂ ਚੱਕ ਜੀ ਸਾਡੇ ਪਾਪੇ ਰਾਣੀ ਸ਼ਾਪ ਪਾਪਾ, ਔਰ ਮੈਂ ਇਸ ਵੇਲੇ ਬਿਜ਼ੀ ਆ ਜੀ ਕੰਮ ਕਾਜ ਕਰੀ ਰਹੇ, ਤਾਂ ਬਾਕੀ ਆ ਵੇਖੋ ਅਸਾਂ ਇੱਧਰ ਟ੍ਰੈਫਿਕ ਜਾਮ ਹੋਈ ਆ, ਕਿਉਂਕਿ ਇੱਥੇ ਸ਼ਾਪਿੰਗ ਸੈਂਟਰ ਜਿਹੜਾ ਹੈ ਜੀ ਉਹ ਕਾਫੀ ਜ਼ਿਆਦਾ ਤਾਂ ਆਵਾਮ ਇੱਥੇ ਅੱਛੀ ਆ ਸ਼ਾਪਿੰਗ ਕਰਨਾ ਉੱਥੇ ਗੱਡੀਆਂ ਦਾ ਮੋਟਰਸਾਈਕਲਾਂ ਪਰ। ਅੱਜ ਖਾਨ ਸਾਹਿਬ ਸਾਰੇ ਜਿਹੜਾ ਹੈ ਜੀ ਉਹ ਮੈਂ ਹਾਂ ਲਾਈਟਾਂ ਫੁੱਲ ਬਲਦ ਬੈਠੇ ਹੋਏ। ਅਸਲਾਮ ਵਾਲੇਕੁਮ, ਕੱਲ੍ਹ ਜੀ ਅੱਲਾਹ ਦਾ ਸ਼ੁਕਰ ਸਾਂ ਸਵਾਸਤੇ ਠੀਕ ਹੈ। ਮੈਂ ਇੱਥੇ ਆਇਆ ਸਾਂ ਕਿ ਕੋਈ ਏਸੀ ਲਗਾਓ ਅਸੀਂ ਲੱਗ ਜੇ ਤਾਂ ਠੰਡੀ ਹਵਾ ਲਵਾ ਸਾਂ, ਪਰ ਇਹਨਾਂ ਖਾਣਾ ਆਪਣਾ ਪਸੀਨਾ ਲੱਗਦਾ, ਏਸੀ ਚ ਟੜ ਵੀ ਆਉਣਾ ਤੁਸੀਂ ਮਤਲਬ ਆਵਾਮ ਕੀ ਗੋਲੀਆਂ ਦੇਣੇ ਉਸ ਇੱਧਰ ਦਿਓ ਨਾ ਭਾਪੇ ਹੋਣਾ ਕੀ। ਭਾਪਾ ਜੀ ਕਿੱਧਰ ਆਏ ਹੋ? ਠੀਕ ਹੋ ਸਰ? ਠੀਕ ਹੈ, ਕਿੱਧਰ ਆਏ ਹੋ? ਕਿਹੜੀ ਵਸੂਲੀ? ਵਸੂਲੀ ਇੱਥੇ ਵੀ ਚੱਲਣੀ ਨਾ, ਵਸੂਲੀ ਇੱਥੇ ਵੀ ਚੱਲਣੀ
ਅੱਲਾ ਖੈਰ ਯਾਰ। ਫਿਰ ਇਹ ਕੰਮ ਇੱਥੇ ਵੀ ਸ਼ੁਰੂ ਹੋ ਗਿਆ ਕਰਾਚੀ ਹੋਣਾ ਸਰ? ਹੁਣ ਡਡਿਆਲ 'ਚ ਵੀ ਸ਼ੁਰੂ ਹੋ ਗਿਆ ਜੀ। ਡਡਿਆਲ ਸਭਾ ਸੋ ਪੁਰਾਣੀ ਕਦੀਮ ਬੱਸ, ਅੱਜ ਅਸੀਂ ਕਿ ਮੌਕਾ ਲਗਾ ਕੇ ਬਾਹਰ ਨਿਕਲਤੀ ਆ, ਡਡਿਆਲ ਸ਼ਹਿਰ 'ਚ ਆਏ ਆ, ਆਪਣਾ ਜਲਵਾ ਦਿਖਾਈ ਰਹੀ ਆ। ਸਰ ਗੱਡੀ ਕੀ ਜਲਿਆ ਤਿਆਰ ਕਰਾਉਣਾ ਸਰ ਸਪੈਸ਼ਲ ਪਿੰਡੀ? ਉੱਥੋਂ ਤਿਆਰ ਹੋਇਆ ਇੱਥੇ ਏਸੀ ਆ, ਫਿਰ ਸਾਨੂੰ ਤਾਂ ਕਿਹਾ ਇਸ ਪਰ ਆਵਾਮ ਕਿਸ ਨਸਲ ਵਸ ਪੈਣੀ ਆ। ਸੋ ਇੱਥੇ ਬੈਠਿਆਂ ਬੈਠਿਆਂ ਸਾਂ ਕਿ ਬਹੁਤ ਹੀ ਕਦੀਮ ਔਰ ਪੁਰਾਣੀ ਬੱਸ ਤਾਂ ਦੱਸੀ ਹੈ, ਪਰ ਖਾਨ ਸਾਹਿਬ ਪੁਰਾਣੀ ਦੁਕਾਨਾਂ ਪਰ ਸਾਂ ਆਏ ਹਾਂ, ਇੱਥੇ ਹੁਣ ਪਤਾ ਨਹੀਂ ਵਰਾਇਟੀਆਂ ਸਾਂ ਕਿ ਨਵੀਆਂ ਲਫਸਾਂ ਜਾਂ ਪੁਰਾਣੀਆਂ ਲਫਸਾਂ? ਪੁਰਾਣੀਆਂ ਨਹੀਂ ਲੱਭਣੀਆਂ, ਪੁਰਾਣੀਆਂ ਨਹੀਂ ਲੱਭਣੀਆਂ, ਬਹੁਤ ਹੀ ਖੂਬਸੂਰਤ ਇੱਥੇ ਸੂਟ ਆਇਆ ਜੀ, ਸੰਗੀਤ ਮਾਸ਼ਾਅੱਲਾ ਅੱਛਾ ਲੱਗ ਰਿਹਾ ਜੀ, ਕਲਰ ਵੀ ਅੱਛਾ, ਫੁੱਲ ਵੀ ਇਸ ਪਰ ਮਾਸ਼ਾਅੱਲਾ ਬਹੁਤ ਹੀ ਪਿਆਰੇ ਪਏ। ਉਸ ਤੋਂ ਬਾਅਦ ਸੋ ਇਹ ਦੱਸ ਚੱਕੋ ਜੀ, ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਸੂਟ ਆ ਜੀ। ਇਹ ਪਤਲੇ ਬੂਜ਼ਾ ਦੇ ਕਿਹੋ ਜਿਹਾ ਸ਼ਮੀਜ਼ਾਂ ਲਾਉਣੀਆਂ ਨੇ ਨੀਚੇ? ਮੋਟਾ ਸੀ ਔਰ ਠੀਕ ਹੈ ਜੀ, ਇਹਦਾ ਵੀ ਸੂਟ ਪਸੰਦ ਆਇਆ, ਇਹਦਾ ਵੀ ਸੂਟ ਆਇਆ ਪਹਿਚਾਣ ਦਾ ਮਾਸ਼ਾਅੱਲਾ। ਪ੍ਰੈਸਾਂ ਕਿਆ ਚਾਹੀਦੀਆਂ ਹਾਂ ਸਭ ਲਾਉਣੀਆਂ? ਇਸ ਨਾਲ ਲਾਸਾਂ 3500, ਇਸ ਨਾਲ 3500, ਇਸ ਨਾਲ 45, ਇਸ ਨਾਲ 45। ਹਾਂਜੀ, ਇਸੇ ਕਿਆ ਖਾਸ ਗੱਲ ਹੈ? ਪੈਚ ਬੜੇ ਮਹਿੰਗੇ ਨਾ, ਸਸਤੇ ਨਾ, ਤਾਂ ਫਿਰ ਸੂਟ ਕੀ ਮਹਿੰਗਾ? ਸਾਢੇ ਛੇ ਮੀਨ ਕੇ ਸਾਢੇ ਛੇ ਤੱਕ ਮਹਿੰਗੇ ਸੋ ਮਹਿੰਗਾ ਪੈਚਾਂ ਦਾ ਹੀ ਕੰਮ ਹੈ, ਬਾਕੀ ਤਾਂ ਸਾਦਾ ਸੂਟ ਹੀ ਹੈ। ਥੋੜ੍ਹਾ ਬਹੁਤ ਤਾਂ 2000 ਵਧਾਈ ਲਿਆ ਰੇਟ ਇਸ ਨਾਲ। ਮੈਕਸੀ ਇਹ ਸ਼ਾਦੀ ਲਈ ਆ ਨਾ, ਕਿ ਪਾਰਟੀ ਸ਼ਾਰਟੀ ਵਾਲਾ ਸਿਸਟਮ ਹੈ ਜੀ? ਕਿਤੇ ਡਬਲ ਕਮੀਜ਼? ਅੱਛਾ ਡਬਲ ਹੈ ਜੀ, ਇਹ ਬਾਹਰ ਇਸ ਤਰ੍ਹਾਂ ਅੰਦਰ ਵੀ ਜਿਹੜਿਆ ਜੀ ਉਹ ਵੀ ਆ। ਇਹ ਮਾਸ਼ਾਅੱਲਾ ਸੋਹਣਾ ਚੱਕ ਕਰੋ ਜੀ, ਬਹੁਤ ਹੀ ਖੂਬਸੂਰਤ ਇੱਥੇ ਔਰ ਪਿਆਰੇ ਸੂਟ ਲੱਗੇ, ਇਹ ਸੂਟ ਜਿਹੜੇ ਆ ਜੀ ਉਹ ਸ਼ਾਦੀ ਵਾਲੇ ਆ। ਇਹ ਦੱਸਾਂ ਕਿ ਸਾਰੇ ਜਿਹੜੇ ਨਜ਼ਰ ਆਈ ਰਹੇ ਉਹ ਸ਼ਾਦੀ ਤਾਂ ਮਹਿੰਦੀ ਦਾ ਤੇਲ ਵਾਲੇ ਤਾਂ ਵਲੀਮੇ ਵਾਲੇ ਨਜ਼ਰ ਆਈ ਰਹੇ, ਬ੍ਰਾਈਡਲ ਸੂਟ ਹੈ ਠੀਕ ਹੈ ਕਿ ਤਾਂ ਰੇਟ ਕਿਹੜਾ ਬ੍ਰਾਈਡਲ ਵਾਲਾ ਜਾਂ ਕਿਤਨਾ? 70,000 ਇਹ ਕਿਸ ਨਾਲ ਰੇਟ ਹੈ? ਹੱਥਾਂ ਨਾਲ ਕੰਮ ਹੋਇਆ ਵਾ, ਫਿਰ ਤਾਂ ਮੈਂ 2 ਸਾਲ ਲੱਗ ਗਏ ਉਸਨੇ ਸੀ ਬਣਾਉਣੇ ਕਿ ਇਹ ਮਾਸ਼ਾਅੱਲਾ ਸਾਨੂੰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ ਸੂਟ ਆ ਜੀ। ਖਾਨ ਸਾਹਿਬ ਆਣੇ ਸਾੜੀ ਇਸ ਪਰ ਜਿਹੜੀ ਕਢਾਈ ਹੋਈ ਨਾ ਉਹ ਹੱਥਾਂ ਨਾਲ ਲਈ ਹੈ ਮਾਸ਼ਾਅੱਲਾ ਸਾਨੂੰ ਚੈੱਕ ਕਰੋ ਜੀ, ਸੂਟ ਆਈ ਗਿਆ ਬਾਹਰ ਮਾਸ਼ਾਅੱਲਾ, ਇਸ ਪਰ ਸਾਨੂੰ ਚੈੱਕ ਕਰੋ ਜੀ, ਕਢਾਈ ਜਿਹੜੀ ਹੋਈ ਨਾ ਉਹ ਬਹੁਤ ਹੀ ਬਾਰੀਕ ਬਾਰੀਕ ਹੋਈ ਵੀ ਆ, ਤਾਂ ਮਾਸ਼ਾਅੱਲਾ ਬਹੁਤ ਹੀ ਪਿਆਰੀ ਹੋਈ ਆ, ਤਾਂ ਸਾੜੀ ਜਿਹੜੀ ਇਸਦੀ ਮਿਹਨਤ ਹੈ ਨਾ ਔਰ ਰੇਟ ਜਿਹੜਾ ਹੈ ਨਾ ਉਹ ਇਸ ਹੱਥਾਂ ਸਿਲਾਈ ਨਾਲ ਕਿਤਨਾ ਕੋਈ ਜੱਸੀ ਆ, 50,000 ਜੱਸੀ ਜ਼ਾਹਿਰ ਜੀ ਰੇਟ ਜਿਹੜਾ ਜੀ ਉਹ ਚੀਜ਼ਾਂ ਨਾਲ ਹੀ ਹੋਣਾ ਆ, ਤਾਂ ਚੀਜ਼ ਸੋ ਮਾਸ਼ਾਅੱਲਾ ਚੈੱਕ ਕਰੋ, ਬਹੁਤ ਹੀ ਪਿਆਰੀ ਚੀਜ਼ ਹੈ, ਤਾਂ ਜ਼ਾਹਿਰ ਇਸ ਰੇਟ ਜਿਹੜਾ ਸੀ ਉਹ ਵੀ ਪਿਆਰਾ ਹੀ ਸੀ ਹੈ ਇਨਸ਼ਾਅੱਲਾ। ਔਰ ਮਰਦਾਨਾ ਸੂਟ ਵੀ ਕੋਈ ਨਵੇਂ ਆਏ ਆ ਮਾਸ਼ਾਅੱਲਾ ਸਾਨੂੰ ਚੈੱਕ ਕਰੋ ਜੀ, ਮਰਦਾਨਾ ਸੂਟ ਸਾਦੇ ਸੂਟ ਵੀ ਆਏ, ਪ੍ਰਿੰਟ ਵਾਲੇ ਵੀ ਆਏ ਔਰ ਰੰਗਦਾਰ ਵੀ ਆਏ, ਕਾਟਨ ਕਢਾਈ ਵਾਲਾ, ਇਹ ਪ੍ਰਿੰਟ ਵਾਲਾ ਅੱਜ ਕੱਲ੍ਹ ਜਣਿਆਂ ਵਾਲੇ ਵੀ ਆਈ ਗਏ ਕਿ ਉਹ ਵੀ ਕਢਾਈ ਲੈ ਲਾਉਣਾ,
ਅੱਜ ਕੱਲ੍ਹ ਜਣੇ ਜਿਹੜੇ ਜਨਾਣੀਆਂ ਵਾਲੇ ਲਾਣੇ ਤੇ ਜਨਾਣੀਆਂ ਜਣਿਆਂ ਵਾਲੇ ਲਾਣੇ, ਮਾਹੌਲ ਚੇਂਜ ਹੋ ਗਿਆ। ਇਹ ਸਿਸਟਮ ਅਛਣਾ ਸੀ ਯਾਰ, ਇਹ ਪ੍ਰਿੰਟ ਜਿੰਨਾ ਪਸੰਦ ਤੱਕ ਹੋਇਆ ਸਾਰੇ ਜੇ ਸੂਟ ਲੱਗੇ ਨੇ ਇੱਥੇ ਪ੍ਰਿੰਟ ਵਾਲੇ ਲੱਗੇ, ਬਾਰੀਕ ਬਾਰੀਕ ਇਸਨੇ ਲੈਣਾ ਹੀ ਆ ਮਾਸ਼ਾ ਅੱਲਾ। ਪਲੇਨ ਰੰਗਦਾਰ ਮਾਸ਼ਾ ਅੱਲਾ, ਬਹੁਤ ਹੀ ਖੂਬਸੂਰਤ ਔਰ ਲਾਈਟ ਕਲਰ ਸਨ। ਇੱਧਰ ਡਾਰਕ ਕਲਰ ਹੈ, ਲਾਈਟ ਉੱਧਰ ਵੀ ਲੱਗੇ ਹੋਏ ਨੇ, ਉਹ ਤਾਂ ਕਿਸੇ ਦੂਰੋਂ ਚਮਕ ਪੈ ਰਹੀ ਆ। ਠੀਕ ਹੋ ਗਿਆ ਮਾਸ਼ਾ ਅੱਲਾ, ਜ਼ਿਆਦਾ ਮੈਂ ਸੁਣਤਾ ਕਿ ਜੇ ਰੰਗ ਆਏ ਨਾ ਔਰ ਡਾਰਕ ਹੈ, ਲਾਈਟ ਕਲਰ ਘੱਟ ਹੀ ਰੱਖੇ ਸਨ। ਸਾਡੇ ਬਹੁਤ ਹੀ ਪਿਆਰੇ ਪਾਪਾ ਦਿੱਤਾ ਸਾਹਿਬ ਵੀ ਆਈ ਗਏ ਮਾਸ਼ਾ ਅੱਲਾ। ਅਸਲਾਮ ਵਾਲੇਕੁਮ। ਵਾਲੇਕੁਮ ਸਲਾਮ ਜੀ, ਕੀ ਹਾਲ ਹੈ? ਠੀਕ ਹੋ? ਅੱਲਾ ਦਾ ਸ਼ੁਕਰ। ਸਾਨੂੰ ਸੁਣਾਓ ਸਰ, ਠੀਕ ਹੈ? ਠੀਕ ਠਾਕ ਬਣਾ ਬਣਾ। ਅਗਰ ਖਾਨ ਸਾਹਿਬ ਸੁਣ ਕੇ ਬਾਈ ਰਸਣ ਕੇ ਇੰਨਾ ਕੋਈ ਸੂਟ ਖੜੇ ਹੈਗੇ ਕਾਫੀ ਤਾਂ ਬਿਲ ਸ਼ਿਲ ਵੀ ਕਾਫੀ ਬਣਦਾ ਆ, ਜੈਸੇ ਅਸਾਂ ਯਾਦ ਕੀਤਾ ਸੁਣ ਦੋ ਆਈ ਗਏ ਇਹਨਾਂ ਨੇ ਸਹੀ ਕੀਤਾ ਤਾਂ ਹੁਣ ਇੱਕ ਤਾਂ ਇਮਾਨਦਾਰੀ ਹੋਣੀ ਮੀ ਕਿ ਦਾਨੀ ਸਾਹਿਬ ਸੇ ਬਣੇ ਸੀ ਸਾਡਾ ਦੋਸਤ ਆ ਉੱਥੇ ਜਾਸੋ ਡਿਸਕਾਊਂਟ ਦੇਸੀ ਵੀ ਜਣੇ ਡਿਸਕਾਊਂਟ ਤੋਂ ਬਗੈਰ ਵੀ ਗੱਲ ਨਹੀਂ ਕੀਤੀ। ਕੱਪੜੇ ਕਿੰਦੇ ਵਾਲੇ ਮਾਸ਼ਾ ਅੱਲਾ, ਜੋ ਕੁਝ ਦਿੱਤਾ ਇਹਨਾਂ ਗੋਝੇ ਬੈ ਛੋੜੀ, ਕਈ ਦਫ਼ਾ ਗੋਸ਼ੇ ਨਾਲ ਗੱਲ ਪਾਉਣੇ ਹੋਣੇ ਸੀ ਉਹ ਵੀ ਜ਼ਰੂਰੀ ਹੋਣੀ, ਫਿਰ ਨਾ ਨਹੀਂ ਕੀਤੀ ਨੀ। ਜ਼ਰਾ ਜੀ ਸਾਡਾ ਕਾਰੋਬਾਰ ਚੱਲ ਰਿਹਾ ਨਾ, ਅਸਾਂ ਨੇ ਪਾਈ ਨਹੀਂ, ਅਗਲੇ ਨੇ ਤੁਸੀਂ ਦੀਦ ਕਰਸੋ ਆਤਾ ਦਾ ਸਾਹਿਬ, ਅਸਾਂ ਨੇ ਪਾਈ ਨਹੀਂ, ਅਸਾਂ ਨੇ ਇਹਨਾਂ ਬਹੁਤ ਇੱਜ਼ਤ ਕੀਤਾ। ਫਸਟ ਟਾਈਮ ਮੁਲਾਕਾਤ ਹੋਈ ਨਾ, ਕੱਪੜੇ ਫਸਟ ਟਾਈਮ ਮੁਲਾਕਾਤ ਹੋਈ ਹੈ, ਇਹ ਅਗਨਾ ਸੇ ਅਸਾਂ ਸਾਰੇ ਵੀਡੀਓ ਤੱਕ ਨਹੀਂ ਆ ਤੇ ਰਸ਼ਦ ਬਾਈ ਦਾ ਦੁਆ ਦਨਿਆਰ ਬਾਈ ਅਸਾਂ ਵੀਡੀਓ ਤੱਕ ਨਹੀਂ ਆ ਤਾਂ ਸਿੱਧਾ ਅਸਾਂ ਇੱਥੇ ਪੁੱਛ ਹੀ ਆਏ, ਸਲਾਮ ਸਲਾਮ ਦਿੱਤੇ ਨੇ ਮਿਲੀ ਆਇਆ ਇਹਨਾਂ ਸਭ ਬਹੁਤ ਖੁਸ਼ੀ ਹੋਈ ਕਿ ਇਹਨਾਂ ਬਹੁਤ ਕੱਪੜੇ ਕੀਤੇ ਨੇ, ਫੈਮਿਲੀ ਆਏ ਸੀ ਪੂਰੀ ਜੀ ਤੇ ਜ਼ਨਾਨਾ ਮਰਦਾਨਾ ਡੱਬੇ ਸਭ ਕੁਝ ਅਸਾਂ ਕੋਲ ਕੀਤਾ, ਇਹਨਾਂ ਇਹਨਾਂ ਬਹੁਤ ਅਸਾਂ ਨੇ ਥਾਵਨ ਕੀਤਾ। ਸਾਲ ਪਹਿਲਾਂ ਅਸਾਂ ਵੀ ਇਹਨਾਂ ਖਾਨ ਸਾਹਿਬ ਰਾਂ ਕੋਲ ਅਸਾਂ ਜਾਣਾ ਇੱਥੇ ਅੱਛਾ ਜਾਣ ਹੋਇਆ, ਫਿਰ ਖਾਨ ਸਾਹਿਬ ਰਾਂ ਗੱਪ ਸ਼ੱਪ ਹੋਈ ਆ ਤਾਂ ਫਿਰ ਅਸਾਂ ਵੀ ਅੱਛਾ ਜਾਣੇ ਰਹੇ ਹਾਂ। ਮਾਸ਼ਾ ਅੱਲਾ ਇਹਨਾਂ ਜ਼ਬਾਨ ਜਿਹੜੀ ਆ ਜੀ ਉਹ ਬਹੁਤ ਹੀ ਪਿਆਰੀ ਆ ਤਾਂ ਬੰਦੇ ਨਾਲ ਦੀਦ ਵੀ ਕਰਨਾ, ਸਹੀ ਦੀਦ ਕੀਤੀ ਜੀ। ਇਮਾਨਦਾਰੀ ਗੱਲ ਹੀ ਭਈਆ, ਅਸਾਂ ਪੈਸਾ ਦੇਣਾ ਉਹਨਾਂ ਨੇ ਪੈਸਾ ਦੇਣਾ ਬੇੜੀ ਚੜੋ, ਅਸਾਂ ਨਾਲ ਕੋਈ ਰਿਸ਼ਤੇਦਾਰੀ ਨਹੀਂ, ਇਸ ਜਣੇ ਸਾਡੀ ਬੜੀ ਜ਼ਿੱਦ ਕੀਤੀ ਮਾਸ਼ਾ ਅੱਲਾ, ਕਮ ਤੋਂ ਕਮ 40-50 ਸੂਟ ਤੋਂ ਉੱਪਰ ਉਸਨੂੰ ਘੱਟ ਨਹੀਂ ਜੀ, ਤੇ ਇਸ ਵਿੱਚ ਜੋ ਕੋਈ ਦਿੱਤਾ ਇਸ ਨੇ ਅੱਲਾ ਭਲਾ ਕਰਿਆ। ਅੱਜ ਹੁਣ ਤੱਕ ਹੁਣ ਸਾਂ ਜਿਸ ਅੱਛਾ ਕਰ ਸਾਂ ਇਸ ਬੰਦੇ ਕੀ ਸਲਾਹ ਮਸ਼ੀ ਕਰਿਆ ਕਰ ਸਾਂ, ਹੁਣ ਇਹ ਜੁੜੇ ਸੀ ਹੋਰ ਕੁਦਰੇ ਕੰਮ ਮੈਂ ਤੱਕਿਆ, ਮੈਂ ਅਸੀਂ ਵਾਲਦਾਰ ਫੋਤ ਹੋਈ ਜੀ ਪਹਿਲੇ ਫਾਤਿਹਾ ਆਖਣੇ ਆ ਜ਼ਰੂਰੀ ਆ, ਉਸ ਤੋਂ ਬਾਅਦ ਫਿਰ ਆਪਣੇ ਕੰਮ ਕਰਦੇ ਹਾਂ। ਤਾਂ ਦਿਲੀ ਦੁੱਖ ਲਗਾ ਅਸੀਂ ਵਾਲਦਾ ਨਾ, ਸਾਡੀ ਵਾਲਦਾ ਵੀ ਤੱਕ ਇੱਕ ਸਾਲ ਹੋਇਆ, ਅਸੀਂ ਕਿਤਨਾ ਦੁੱਖ ਆ ਇਸ ਦਿਨ ਵਿਚਾਰੀ ਨੇ ਬਸ ਜਾ ਚੌਥਾ ਹੋ ਗਿਆ, ਬਖਸ਼ਿਸ਼ ਕਰੋ ਤੇ ਇਹਨੇ ਕੀ ਫਿਰ ਮੇਰੇ ਵਾਲਦੇ ਕੀ ਅਕਲਮਾ ਪੜਾਇਆ, ਉਹ ਬਾਰ ਬਾਰ ਅਕਲਮਾ ਪੜੀ ਪੜੀ ਤੇ ਟੁੱਟ ਗਏ। ਮਾਸ਼ਾਅੱਲਾ, ਅੱਲਾ ਜਾਨ ਚੰਗਾ ਕਰੇ ਜੀ, ਮੌਤ ਭਈਆ ਬਾਰਾ ਕਿ ਸਾਰਿਆਂ ਜਾਣਾ, ਬਸ ਅਸਾਂ ਵੀ ਸਾਡੀ ਵਾਲਦਾ ਵੀ ਪਿੱਛੇ ਸਾਲ ਬਿਮਾਰ ਸੀ, ਮੈਂ ਪੰਜ ਚੱਕਰ ਲਾਏ, ਪੰਜ ਚੱਕਰ ਮਾਸ਼ਾਅੱਲਾ, ਜਦੋਂ ਮਾੜੇ ਵਾਲਦਾਰ ਫੋਤ ਹੋਏ ਉਧੜਿਆ ਵੀ ਮੈਂ ਤੇ ਮੈਂ ਪੁੱਛ ਗਿਆ, ਇੱਕ ਵਜਾ ਫਲੈਟ ਸੀ ਤੇ 9-11 ਜਨਾਜ਼ਾ ਸਾ ਇੱਥੇ ਆਪਣੇ ਮਾਸ਼ਾਅੱਲਾ, ਮਾਈ ਨੇ ਕਬਰ ਖਤਮ ਸੋਹਣੇ ਕਰਾਏ, ਹੁਣ ਵੀ ਪਹਿਲਾਂ ਖਤਮ ਸਾ ਮਾਈ ਰਾਣਾ, ਖੁਆਇਸ਼ ਸੀ ਫੈਮਿਲੀ ਆਉਂਦੀ ਮਾਸ਼ਾਅੱਲਾ, ਬੀਵੀ ਆਈ ਬੱਚੇ ਆਏ ਮਾਸ਼ਾਅੱਲਾ, ਪਹਿਲਾਂ ਖਤਮ ਖਾਈ ਉੜਿਆ, ਅੱਲਾ ਉਹਨਾਂ ਨੇ ਕਿ ਅਗਲੀਆਂ ਮਰਜ਼ਾਂ ਆਸਾਨ ਕਰਿਆ, ਮੈਂ ਤਾਂ ਆਉਣਾ ਜਾਂ ਮਾਂ ਬੰਦੇ ਨੇ ਗੁਜ਼ਰੀ ਜਾਣਾ ਉਸ ਬੰਦੇ ਨੇ ਨੱਕ ਟੁੱਟੀ ਜਾਣਾ, ਹੁਣ ਨਹੀਂ ਜ਼ਿਆਦਾ ਹੁਣ ਕਦਰ ਆਈ ਸਾਲ ਤੋਂ ਬਾਅਦ
ਬਸ ਅਸਾਂ ਨੇ ਉਹਨੇ ਦਿਲ ਬਚ ਗਿਆ ਸਹੀ ਗੱਲ ਜੀ ਜਿੱਲਾ ਅਸਾਂ ਨਮਾਜ਼ ਹੋਣਾ ਸੀ ਨਾ ਇਹ ਸੁਮਾਰ ਉਸਲਾ ਰੂਹ ਨਿਕਲੀ ਗਿਆ ਜਿੱਲਾ ਮਲਵੀ ਅਸਾਂ ਦੇਣਾ ਸੀ ਨਾ ਉਸਲਾ ਮਾਰੇ ਵਾਲਦਾ ਨਾ ਰੂਹ ਨਿਕਲੀ ਗਿਆ ਜਿਹਦੇ ਪੱਛੇ ਨੇ ਦਿਲ ਨਹੀਂ ਹੋਣਾ ਆਰਾਮ ਆਰਾਮ ਰੂਹ ਉਸਨੇ ਨਿਕਲੀ ਗਿਆ ਬੜੀ ਤਕਲੀਫ ਬੜੀ ਪਰੇਸ਼ਾਨੀ ਸੀ ਬਸ ਇਸ ਵਿੱਚ ਮਾਰੀ ਪਿਤਰੀ ਸੀ ਅੱਲਾਹ ਜੀ ਕਬਰ ਇਹਨਾਂ ਦੀ ਸਾਨ ਕਰੇ ਆਮੀਨ ਮਾ ਹੋਣੀ ਭਈਆ ਮੌਤ ਦਾ ਸੋਈ ਕਿ ਮੈਂ ਆਪ ਕਰਾਂ ਆਮੀਨ ਅੱਲਾਹ ਸਨੇ ਬੱਚੇ ਕੀ ਨੇਕ ਕਰੇ ਆਮੀਨ ਅੱਲਾਹ ਤਾਲਾ ਸਾਰੀ ਫੈਮਿਲੀ ਕੇ ਸੋਈ ਹਿਫਾਜ਼ਤ ਰੱਖੇ ਹਮਾਰੀ ਇਹ ਦੁਆ ਹੈ ਸੋ ਖਾਨ ਬ੍ਰਦਰ ਜ਼ਾਲਿਆਂ ਕੋਲ ਗਿਆ ਸਾਂ ਤੂੰ ਸ਼ਾਪਿੰਗ ਕੀਤੀ ਐ ਸੂਟ ਕਿੰਦਾ ਸੜੀਆਂ ਹੋਈਆਂ ਘਰਾਂ ਦੀ ਤਰਫ ਸ਼ਾਮ ਨੂੰ ਟਾਈਮ ਹੈ ਫਿਰ ਵੀ ਰਸ਼ ਤੋਂ ਚੈੱਕ ਕਰੋ ਰਸ਼ ਉਸ ਹੱਥ ਰਿਹਾ ਸਟਿਲ ਉਹ ਨਹੀਂ ਖਤਮ ਹੋਇਆ ਇਹ ਉਸ ਟਾਈਮ ਦਾ ਖਤਮ ਹੋ ਗਿਆ ਜੀ ਸਾਡੇ ਸੀ ਅੱਜ ਤੇਰਾ ਰਾਤ ਨੇ ਉਸ ਦਾ 12 ਫਿਰ ਜਿਹੜਾ ਇਹ ਸਾਰਾ ਰਸ਼ ਖਤਮ ਹੋ ਗਿਆ ਵਾਹ ਜੀ ਵਾਹ ਮੈਂ ਹੁਣ ਵਾਹ ਮੈਂ ਘਰਾਂ ਦੀ ਤਰਫ ਜੇ ਗਿਆ ਉਹਨਾਂ ਵੀ ਹੁਣ ਇੱਥੇ ਖਲਾਂ ਗਾਣੀਆਂ ਉਹ ਨਸ ਨਸ ਜਿਹੜੇ ਘਰਾਂ ਦੀ ਤਰਫ ਅਸਾਂ ਚੱਕ ਕਰੋ ਜੀ ਮੈਂ ਰੇਸਾਂ ਲੱਗੀਆਂ ਰੇਸਾਂ